ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਬਣਾਉਣਾ ਦੱਸੂਗੀ ਇਹ ਵਾਲਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਆਪਾਂ ਨੂੰ ਸਿਲਾਈ ਉੱਪਰ 10 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਚਾਹੀਦੇ ਨੇ ਤੇ 2 ਕੁੰਡੇ ਵੱਧ। ਚਲੋ ਜੀ ਸਟਾਰਟ ਕਰਦੇ ਹਾਂ ਆਪਾਂ ਇਹ ਡਿਜ਼ਾਈਨ ਬਣਾਉਣਾ। ਪਹਿਲੀ ਸਿਲਾਈ, ਪਹਿਲਾ ਕੁੰਡਾ ਉਲਟਾ ਬੁਣਾਂਗੇ, 5 ਕੁੰਡੇ ਬਿਨਾਂ ਬੁਣੇ ਉਤਾਰਾਂਗੇ। 1 2 3 4 5 5 ਕੁੰਡੇ ਉਲਟੇ ਬੁਣਾਂਗੇ। ਇੱਕ ਜਿਹੜਾ ਆਪਾਂ ਨੇ ਇਹ ਵਾਲਾ ਧਾਗਾ ਰੱਖਣਾ, ਇਹ ਲੂਜ਼ ਰੱਖਣਾ, ज़्यादा टाइट नहीं करना। 1 2 3 4 5 5 कुंडे ਆਪਾਂ बिन बुने उतारांगे। 1 2 3 4 5 5 कुंडे उल्टे बुनांगे। 1 2 3 4 5 5 कुंडे बिना बुने उतारांगे। 1 2 3 4 5 5 कुंडे उल्टे बुनांगे। 1 2 3 4 5 लास्ट का कुंडा उल्टा बुना। दूसरी सिलाई सारे उल्टी बुन के कंप्लीट करांगे। तीसरी सिलाई सेम पहली सिलाई की तरह बुनांगे। पहला कुंडा उल्टा, 5 कुंडे बिना बुने उतारांगे। 5 कुंडे उल्टे बुनांगे। इन्हां 10 कुंडे नूं आपां बार बार रिपीट करते जावांगे। चौथी सिलाई उल्टी बुनांगे। पांचवी सिलाई सेम पहली ते तीसरी सिलाई की तरह ही बुनांगे। पहला कुंडा उल्टा, 5 कुंडे बिना बुने उतारांगे। 5 कुंडे उल्टे, इन्हां 10 कुंडियां नूं आपां बार बार रिपीट करते जावांगे। सेमी सिलाई उल्टी बुनांगे। सतवीं सिलाई पहला कुंडा उल्टा बुनांगे, धागा दूसरी साइड, 2 कुंडे सीधे बुनांगे ते इन्हां 3 कुंडियां
ਜਿਹੜੇ ਆਪਣੇ ਇਹ 3 ਧਾਗੇ ਛੱਡੇ ਨੇ, ਦੇਖੋ 1 2 3, ਇਹਨਾਂ 3 ਧਾਗਿਆਂ ਦੇ ਨੀਚੋਂ ਦੀ ਇਸ ਤਰ੍ਹਾਂ ਸਿਲਾਈ ਪਾ ਕੇ ਤੇ ਇਸ ਕੁੰਡੇ ਦੇ ਵਿੱਚ ਇਸ ਤਰ੍ਹਾਂ ਸਿਲਾਈ ਪਾ ਕੇ ਇਸ ਤਰ੍ਹਾਂ ਇੱਕ ਸਿੱਧਾ ਕੁੰਡਾ ਬਣਾ ਲਵਾਂਗੇ। ਇਹ ਦੇਖੋ 2 ਕੁੰਡੇ ਸਿੱਧੇ ਬਣਾਂਗੇ, ਧਾਗਾ ਆਪਣੀ ਸਾਈਡ 5 ਕੁੰਡੇ ਉਲਟੇ, ਧਾਗਾ ਦੂਸਰੀ ਸਾਈਡ 2 ਕੁੰਡੇ ਸਿੱਧੇ ਤੇ ਇਹਨਾਂ 3 ਧਾਗਿਆਂ ਦੇ ਨੀਚੋਂ ਦੀ ਇਸ ਤਰ੍ਹਾਂ ਸਿਲਾਈ ਪਾ ਕੇ ਤੇ ਇਸ ਕੁੰਡੇ ਦੇ ਵਿੱਚ ਇਸ ਤਰ੍ਹਾਂ ਸਿਲਾਈ ਪਾ ਕੇ ਕੁੰਡਾ ਬਣਾਵਾਂਗੇ ਸਿੱਧਾ। 2 ਕੁੰਡੇ ਸਿੱਧੇ ਬਣਾਂਗੇ, ਧਾਗਾ ਆਪਣੀ ਸਾਈਡ 5 ਕੁੰਡੇ ਉਲਟੇ, ਧਾਗਾ ਦੂਸਰੀ ਸਾਈਡ 2 ਕੁੰਡੇ ਸਿੱਧੇ, ਇਹਨਾਂ 3 ਧਾਗਿਆਂ ਦੇ ਨੀਚੋਂ ਦੇ ਇਸ ਤਰ੍ਹਾਂ ਸਿਲਾਈ ਪਾ ਕੇ ਇਹ ਤੀਸਰੇ ਕੁੰਡੇ ਨੂੰ ਆਪਾਂ ਸਿੱਧਾ ਬੁਣਾਂਗੇ ਤੇ ਇਸ ਤਰ੍ਹਾਂ 2 ਕੁੰਡੇ ਸਿੱਧੇ, ਧਾਗਾ ਆਪਣੀ ਸਾਈਡ ਲਾਸਟ ਤੇ 6 ਕੁੰਡੇ ਉਲਟੇ। ਅੱਠਵੀਂ ਸਿਲਾਈ ਉਲਟੀ ਬੁਣਾਂਗੇ, ਇਹਨਾਂ 8 ਸਿਲਾਈਆਂ ਦੇ ਵਿੱਚ ਆਪਣਾ ਡਿਜ਼ਾਈਨ ਬਣ ਕੇ ਕੰਪਲੀਟ ਹੋ ਗਿਆ। 9ਵੀਂ ਸਿਲਾਈ ਦੇ ਵਿੱਚ ਸਿਰਫ ਆਪਣੇ ਡਿਜ਼ਾਈਨ ਦੀ ਜਗ੍ਹਾ ਚੇਂਜ ਹੋਊ, ਜਿਵੇਂ ਹੁਣ ਆਪਣੇ ਇੱਥੇ ਡਿਜ਼ਾਈਨ ਬਣਾਇਆ ਅਗਲੀ ਵਾਰ ਇੱਥੇ ਬਣੂ। 9ਵੀਂ ਮੈਂ ਤੁਹਾਨੂੰ ਇੱਕ ਸਿਲਾਈ ਬਣਾ ਕੇ ਦਿਖਾ ਦਿੰਦੀ ਹਾਂ, ਬਾਕੀ ਤੁਸੀਂ ਆਪ ਬਣਾਓਗੇ। ਪਹਿਲੇ 6 ਕੁੰਡੇ ਉਲਟੇ, ਛੇ ਕੁੰਡੇ ਬਿਨਾਂ ਬੁਣੇ ਉਤਾਰਾਂਗੇ, ਸੌਰੀ 5 1 2 3 4 5 5 ਕੁੰਡੇ ਉਲਟੇ ਬੁਣਾਂਗੇ, 1 2 3 4 5 6 5 ਕੁੰਡੇ ਬਿਨਾਂ ਬੁਣੇ ਉਤਾਰਾਂਗੇ, 1 2 3 4 5 6 5 ਤੇ 5 ਕੁੰਡੇ ਆਪਾਂ ਉਲਟੇ ਬੁਣਾਂਗੇ, 1 2 3 4 5 5 ਕੁੰਡੇ ਆਪਾਂ ਬਿਨਾਂ ਬੁਣੇ ਉਤਾਰਾਂਗੇ, 1 2 3 4 5 ਤੇ ਲਾਸਟ ਦਾ ਕੁੰਡਾ ਉਲਟਾ ਬੁਣਾਂਗੇ। 8ਵੀਂ ਸਿਲਾਈ ਬੁਣ ਲਈ। 9ਵੀਂ ਸਿਲਾਈ ਆਪਣੀ ਉਲਟੀ ਸਾਈਡ ਤੋਂ ਉਲਟੀ ਆਊ। 11ਵੀਂ ਸਿਲਾਈ ਆਪਾਂ 9ਵੀਂ ਸਿਲਾਈ ਦੀ ਤਰ੍ਹਾਂ ਬੁਣਾਂਗੇ, 12ਵੀਂ ਸਿਲਾਈ ਪੂਰੀ ਉਲਟੀ ਆਊਗੀ। 13ਵੀਂ ਸਿਲਾਈ ਆਪਾਂ ਇਸ ਸਿਲਾਈ ਦੀ ਤਰ੍ਹਾਂ ਬੁਣਾਂਗੇ, 6 ਕੁੰਡੇ ਪਹਿਲੇ 6 ਕੁੰਡੇ ਉਲਟੇ, 5 ਬਿਨ ਬੁਣੇ ਉਤਾਰਾਂਗੇ, 5 ਕੁੰਡੇ ਉਲਟੇ ਤੇ 12ਵੀਂ ਸਿਲਾਈ 14ਵੀਂ ਸਿਲਾਈ ਆਪਣੇ ਕੋਲ ਸਾਰੀ ਉਲਟੀ ਦੀ ਉਲਟੀ ਆਊ। ਤੇ ਇਹਨਾਂ 14 ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰਦੇ ਜਾਇਓ ਤੇ ਇੱਕ ਸ਼ਾਨਦਾਰ ਡਿਜ਼ਾਈਨ ਤਿਆਰ ਕਰਦੇ ਜਾਓ। ਵੀਡੀਓ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਥੈਂਕ ਯੂ।